Hello everyone, good morning and welcome back to my YouTube channel IELTS by Kulwant. So in this video we are going to discuss about true false not given. Earlier I made a video on true false not given a few days ago, and one of my subscribers commented that sir, this true false not given was very easy. Try to make a video on difficult true false not given. So there is nothing like easy and difficult in IELTS, I must say, unless the patron is of Cambridge. So agar tusi Cambridge da patron follow kar rahe ho, kuch bhi easy kuch bhi difficult nahi hunda raje, theek hai. Eh just tuhanu lagda hai ki eh ta easy find out ho gaye, so easy hai. Hun dekho aapa aa reading lenne ha, reading passage 1 hai, dekho bats to the rescue. ठीक है, हुण एक कैम्ब्रिज 17 चो ले आ रहा हूं मैं पैसेज. कैम्ब्रिज 17 ता लेटेस्ट कैम्ब्रिज है ना, पेपर दे लेवल ऑफ डिफिकल्टी दे अकॉर्डिंगली है. सो ए पैसेज 1 दे विच ट्रू फॉल्स नॉट गिवन रहे आ. ठीक है, सो ए नहीं, चलो देखो तुसी फिर कमेंट करके कह सकते हो कि सर ये ता ले फर्स्ट पैसेज दे है, फर्स्ट पैसेज दे ता इजी हुंदे है. सो चलो अपन ना किसी होर पैसेज दे विच देख लेने हैं. पैसेज 2, डज एजुकेशन फील फ्यूल इकोनॉमिक ग्रोथ. इहदे विच तां है कि नहीं गे. पैसेज 3, हुण आपां पैसेज 3 नूं पढ़ लेने हैं. हाँ जी, पैसेज 3 दे विच चार ट्रू फॉल्स नॉट गिवन है. चलो आपां इन चारों नूं डिस्कस कर लेने हैं एक बारी. ठीक है, सो ट्रू फॉल्स नॉट गिवन दे विच रजे की हुंदा है, तुसी सब तो पहला ना पता की करना हुंदा. सब तो पहला तुसी जिहड़ी स्टेटमेंट हैगी है उहनूं रीड आउट करना प्रॉपर तरीके नाल. ठीक है, स्टेटमेंट नूं तुसी रीड आउट करना. सो आपां हुण पहला क्वेश्चन दी स्टेटमेंट रीड करदे हां. क्वेश्चन नंबर 33 दी, इन द फोर्थ कमिंग गेम्स, मतलब फोर्थ कमिंग मतलब अगे आउण वालियां गेम्स. ਹੁਣ ਮੰਨ ਲਓ ਤੁਹਾਨੂੰ ਫੋਰਥ ਕਮਿੰਗ ਗੇਮਸ ਦਾ ਮਤਲਬ ਨਹੀਂ ਨਾ ਪਤਾ, ਕੋਈ ਪ੍ਰੋਬਲਮ ਨਹੀਂ, ਫਿਰ ਕੀ ਹੋ ਗਿਆ, ਕੋਈ ਗੱਲ ਨਹੀਂ, ਗੇਮਸ ਦਾ ਮਤਲਬ ਤਾਂ ਪਤਾ ਹੈ. ਠੀਕ ਹੈ, ਆਲ ਦਾ ਪਾਰਟਿਸਿਪੈਂਟਸ ਵਿਲ ਬੀ ਬਲਾਈਂਡ ਫੋਲਡਡ. ਹੁਣ ਆ ਦੇਖੋ ਆ ਆ ਮੇਨ ਗੱਲ ਹੈ ਇੱਥੇ, ਹੈ ਨਾ. ਆਲ ਦਾ ਪਾਰਟਿਸਿਪੈਂਟਸ, ਪਾਰਟਿਸਿਪੈਂਟਸ ਜਿਹੜੇ ਵਿੱਚ ਭਾਗ ਲੈਣ ਵਾਲੇ ਪ੍ਰਤੀਯੋਗੀ, ਵਿਲ ਬੀ ਬਲਾਈਂਡ ਫੋਲਡਡ. ਬਲਾਈਂਡ ਫੋਲਡਡ ਮਤਲਬ ਉਹਨਾਂ ਦੀਆਂ ਅੱਖਾਂ ਤੇ ਪੱਟੀ ਬੰਨੀ ਜਾਊਗੀ. ਵਿਲ ਬੀ ਮਤਲਬ ਬੰਨੀ ਜਾਊਗੀ, ਵਿਲ ਬੀ. ਠੀਕ ਹੈ, इन द फोर्थ कमिंग गेम्स ऑल द पार्टिसिपेंट्स विल बी ब्लाइंड फोल्डेड. आने वाली खेडों के सारे पार्टिसिपेंट जिहड़े पार्ट ले रहे हैं वो ब्लाइंड फोल्डेड होंगे. ठीक है, सो हुण आपां की करते हैं, आपां पैसेज ते चलते हैं. ठीक है, पैसेज ते चलते हैं. तैमूर ग्रेव ब्लाइंड फोल्ड चैस चैंपियन, मतलब ये ब्लाइंड फोल्ड चैस चैंपियन है बंदा. ठीक है, ये बारे है ये पैसेज. नैक्सट मंथ अ चैस प्लेयर नेम्ड तैमूर ग्रेव विल टेक ऑन नीयरली 50 ओपोनेंट्स एट वंस. ओके, सो कहिंदे नैक्सट मंथ, आने वाले महीने दे विच, फ्यूचर की गल आ गई ना, तो उत्थे विल सीगा. चैस प्लेयर दिस इज इज विल टेक ऑन नीयरली 50 ओपोनेंट्स. 50 ओपोनेंट्स मतलब 50 पार्टिसिपेंट्स हो गए, वो सनी 51 हो गए, है ना. बट दैट इज नॉट द हार्ड पार्ट, ये नहीं वहाँ औखा काम. वाइल हिज चैलेंजर्स विल प्ले द गेम एज नॉर्मल, ग्रेव हिमसेल्फ विल बी ब्लाइंड फोल्डेड. देखो आ रहा आंसर, वो कहते भी बाकी तो नॉर्मल ही खेडनगे, बाकी नॉर्मल ही खेडनगे. जिहड़ा आ बंदा है ना ग्रेव, तैमूर ग्रेव, ठीक है, ये ब्लाइंड फोल्डड होगा. चलो हुण देखो, ध्यान नाल देखो, हुण इत्थे आ जाओ. फोर्थ कमिंग गेम च सारे पार्टिसिपेंट ब्लाइंड फोल्डड होणगे. इत्थे की है वी कल्ला ओ होगा, इट मीनस कॉन्ट्राडिक्ट करगी ना स्टेटमेंट, कॉन्ट्राडिक्ट्स विद द इनफॉर्मेशन. ठीक है, कॉन्ट्राडिक्ट करगी, सो दिस इज फॉल्स. मैं जस्ट वैसे ही इतने एफ लिख रहा, तुसी पेपर दे विच इनू फॉल्स कंप्लीट ही लिखना. ठीक है, सो हुण देखो, हुण आपां इह पैसेज 3 दे जिहड़े ट्रू फॉल्स नॉट गिवन आ ओह कर रहे हैं. जस्ट दसण दा तरीका हो सकदा ईजी होवे, ट्रू फॉल्स जो तुसी करोगे हो सकदा तुसी गलत करो, तो थोनू हुण इह ईजी लग सकदे आ. ठीक है, सो दैट्स नॉट माई प्रॉब्लम. सो नैक्सट 34th देखते हैं. चलो, ग्रेव हैज वन कॉम्पीटिशन इन बेस जंपिंग. हुण देखो, तुहानूं मैं एक तरीका दसना, हुण इहनूं पूरे पैसेज लभण नालों ना
एक तो अग्रेव तो तुम कहो हम सारे पैसेज ही है ठीक है बेस जंपिंग नहीं होगा है ना सारे पैसेज सुन आप बेस जंपिंग स्कैन करते हैं बेस जंपिंग स्कैन करके आके फिर वेखते हैं भी ये की है अजय नहीं पढ़ते है ना आके वेखते हैं सो हूँ आप बेस जंपिंग लभीए सो ट्रू फॉल्स नॉट इवन हमेशा ऑर्डर च होंगे बेटा जेडे कैम्ब्रिज के लेटैसट पैटर्न के पेपर के ठीक है ठीक है हूँ मतलब आप पढ़िया ना इतों तक पढ़ लिया है ना आप इतों तक पढ़ लिया बट 28 ईयर ओल्ड ब्लाइंड फोल्ड चेस फाउंड बेस जंपिंग आ रहा बेस जंपिंग आ रहा है ना सो बेस अपन लोकेशन जी मिल गई है हम आप वापस एक करी जाने इतने has won competitions in base उन्हें base jumping दे विच competitions जित्ते हुए या जे ता उन्हें competitions जित्ते या ता true है ठीक है जे उन्हें competitions हारे या ता false है ते जे base jumping दी गल हुई है competitions दी गल नहीं हुई ता not given है चलो हुण आपां चलदे हैं base jumping दी गल ता हुई है आपां इत्थों start कर लिए he has a fondness for bright क्लोथ्स उन्होंने ब्राइट क्लोथ्स पाने पसंद है अनयूजुअल हेयर स्टाइल अजीब जे हेयर स्टाइल करता हुआ आपदे एंड ही गैट्स किक्स फ्रॉम द एडवेंचर स्पोर्ट ऑफ बेस जंपिंग ओके देखो हम इतने कन्फ्यूज करने की कोशिश की गई है ध्यान नाल पढ़िए हम आप ही गैट्स हिज किक्स फ्रॉम मतलब पता क्या जो बंदे कि तो मोटिवेशन मिलनी हो ना कि तो किक मिलती है ठीक है किक मिलती है ठीक है ਉਹਨੂੰ ਕਿੱਕ ਕਿੱਥੋਂ ਮਿਲਦੀ ਸੀ ਉਹਨੂੰ ਮੋਟੀਵੇਸ਼ਨ ਕਿੱਥੋਂ ਆਉਂਦੀ ਸੀ ਫਰੋਮ ਦਾ ਐਡਵੈਂਚਰ ਸਪੋਰਟ ਆਫ ਬੇਸ ਜੰਪਿੰਗ ਉਹ ਜਿਹੜਾ ਵੀ ਆ ਬਲਾਈਂਡ ਫੋਲਡ ਵਾਲਾ ਕੰਮ ਕਰਦਾ ਸੀ ਨਾ ਜਾਂ ਕੁਛ ਵੀ ਕਰਦਾ ਸੀਗਾ ਮੰਨ ਲਓ ਆ ਬ੍ਰਾਈਟ ਕਲੋਥ ਪਾਉਂਦਾ ਸੀ ਜਾਂ ਕੁਛ ਵੀ ਆਪਦੀ ਜ਼ਿੰਦਗੀ 'ਚ ਕਰਦਾ ਸੀ ਨਾ ਉਹਨੂੰ ਮੋਟੀਵੇਸ਼ਨ ਮਿਲਦੀ ਸੀਗੀ ਇੱਕ ਖੇਡ ਤੋਂ ਬੇਸ ਜੰਪਿੰਗ ਤੋਂ ਠੀਕ ਹੈ ਚਲੋ ਮਾੜਾ ਜਿਹਾ ਅੱਗੇ ਪੜ੍ਹ ਲੈਂਦੇ ਹਾਂ ਹੀ ਹੈਜ਼ ਆਲਰੇਡੀ ਪ੍ਰੂਵਡ ਹਿਮਸੈਲਫ ਅ ਸਟਰੋਂਗ ਚੈਸ ਪਲੇਅਰ ਇਨ ਦਿਸ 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 ਮੈਰਾਥੋਨ ਦਿਸ ਦਿਸ 33 ਗੇਮਸ ਇਨ ਹੈਡ ਵਨ ਨੀ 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 ਅੱਛਾ ਦੇਖੋ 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 ਇੱਥੇ ਨਾ ਉਹਨਾਂ ਨੇ ਗੇਮਸ ਦੀ ਗੱਲ ਕਰਤੀ ਵੀ 33 ਗੇਮਸ ਖੇਡੀਆਂ 29 ਜਿੱਤਿਆ ਯੇ ਵੋ ਹੈ ਨਾ ਅਤੇ ਪਰ ਇੱਥੇ ਉਹਨਾਂ ਨੇ ਗੱਲ ਕੀ ਕਰਤੀ ਉਹ ਚੈੱਸ ਪਲੇਅਰ ਆ ਅਤੇ ਉਹਨੇ ਚੈੱਸ ਮੈਰਾਥੋਨ ਦੇ ਵਿੱਚ ਇਹ 2013 ਦੇ ਵਿੱਚ ਖੇਡੀਆਂ ਸੀ ਗੇਮਸ ਠੀਕ ਹੈ ਅਤੇ ਕੋਈ ਵਿਚਾਰਾ ਥੋੜ੍ਹਾ ਜਿਹਾ ਉਹੋ ਜਿਹੇ ਲੈਵਲ ਵਾਲਾ ਵਿਚਾਰਾ ਸਟੂਡੈਂਟ ਉਹਨੇ ਇੱਕ ਤਾਂ ਪੜ੍ਹ ਲਿਆ ਬੇਸ ਜੰਪਿੰਗ ਅਤੇ ਕਾਹਲੀ ਕਾਹਲੀ ਪੜ੍ਹ ਲਿਆ 33 ਗੇਮਸ ਯੇ ਵੋ ਅਤੇ ਚੱਕ ਕੇ ਉਹਨੇ ਇੱਥੇ ਲਾ ਦੇਣਾ ਟਰੂ ਵੀ ਕੰਪੀਟੀਸ਼ਨ ਜਿੱਤੇ ਆ ਨਹੀਂ ਬੇਟਾ ਦਿਸ ਇਜ਼ ਨੋਟ ਗਿਵਨ ਨੋਟ ਗਿਵਨ ਕਿਵੇਂ ਹੋ ਗਿਆ ਹੁਣ ਮੈਂ ਤੁਹਾਨੂੰ ਦੱਸਦਾ ਨੋਟ ਗਿਵਨ ਇਹ ਆਨਸਰ ਤਾਂ ਹੈ ਕਿਉਂਕਿ ਉਹਨੇ ਕੰਪੀਟੀਸ਼ਨ ਜਿੱਤੇ ਆ ਬੇਸ ਜੰਪਿੰਗ 'ਚ ਨਹੀਂ ਜਿੱਤੇ ਬੇਸ ਜੰਪਿੰਗ 'ਚ ਤਾਂ ਕੰਪੀਟੀਸ਼ਨ ਉਹਨੇ ਜਿੱਤੇ ਹੀ ਨਹੀਂ ਹੁਣ ਤਾਂ ਬੇਸ ਜੰਪਿੰਗ ਤੋਂ ਇੱਕ ਮਿਲਦੀ ਹੈ ਠੀਕ ਹੈ ਕਲੀਅਰ ਹੋ ਗਿਆ ਸੋ ਹੁਣ ਆਪਾਂ ਨੈਕਸਟ ਪੜ੍ਹ ਲੈਂਦੇ ਹਾਂ UCLA is the first university ਹੁਣ ਆ ਚਲੋ ਇੱਥੇ ਆਪਾਂ ਨੂੰ ਲੋਕੇਸ਼ਨ ਮਿਲ ਜੂਗੀ ਇਹੋ ਜਿਹੀਆਂ ਚੀਜ਼ਾਂ ਨਾ ਕੀਵਰਡ ਹੁੰਦੇ ਆ UCLA is the first university to carry out research into blindfold chess player ਅੱਛਾ ਜਿਹੜੀ ਆ UCLA ਹੈ ਨਾ ਇਹ ਪਹਿਲੀ ਯੂਨੀਵਰਸਿਟੀ ਹੈ ਜਿਹੜੀ ਰਿਸਰਚ ਕੈਰੀ ਆਊਟ ਕਰਦੀ ਹੈ ਬਲਾਈਂਡਫੋਲਡ ਚੈਸ ਪਲੇਅਰ 'ਤੇ ਠੀਕ ਹੈ ਬਲਾਈਂਡਫੋਲਡ ਚੈਸ ਪਲੇਅਰ 'ਤੇ ਰਿਸਰਚ ਕੈਰੀ ਆਊਟ ਕਰਨ ਵਾਲੀ ਇਹ ਪਹਿਲੀ ਯੂਨੀਵਰਸਿਟੀ ਹੈ ਜੇ ਤਾਂ ਇਹ ਪਹਿਲੀ ਯੂਨੀਵਰਸਿਟੀ ਆ ਫਿਰ ਟਰੂ ਹੈ ਫਸਟ ਵਨ ਹੈ ਫਿਰ ਟਰੂ ਹੈ ਅਤੇ ਇਹ ਫਾਲਸ ਕਦੋਂ ਆ ਬੇਟਾ ਜਦੋਂ ਹੋਰ ਵੀ ਯੂਨੀਵਰਸਿਟੀਆਂ ਨੇ ਪਹਿਲਾਂ ਰਿਸਰਚ ਕੀਤੀ ਹੈ ਅਤੇ ਬਾਅਦ 'ਚ ਇਹਨਾਂ ਨੇ ਕੀਤੀ ਹੈ ਅਤੇ ਜੇ ਨੋਟ ਗਿਵਨ ਕਿਵੇਂ ਆ ਵੀ ਇਹਦੇ ਬਾਰੇ ਗੱਲ ਨਹੀਂ ਹੋਈ ਫਸਟ ਯੂਨੀਵਰਸਿਟੀ ਹੈ ਜਾਂ ਨਹੀਂ ਇਹਦੇ ਬਾਰੇ ਗੱਲ ਨਹੀਂ ਹੋਈ ਠੀਕ ਹੈ ਚੱਲਦੇ ਹਾਂ ਹੁਣ ਆਪਾਂ ਅੱਗੇ ਸੋ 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 UCLA ਆ ਮਿਲ ਗਿਆ ਹੋਏ UCLA ਮਿਲ ਗਿਆ ਚਲੋ ਹੁਣ ਇੱਥੋਂ ਹੀ ਪੜ੍ਹਦੇ ਹਾਂ ਫਿਰ ਹੈ ਨਾ But Graves has drawn interest from beyond the chess playing community in the hope of understanding how he and others like him can perform such mental feats. Researchers at the University of California and Los Angeles called him in for tests. अच्छा देखो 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 ध्यान ना वो कहें भी एक खेड किवें लेंगे है ब्लाइंड फोल्ड होके यह जे खेड किवें लेंगे है ये ना रिसर्चर से ना जेडे आ यूनिवर्सिटी UCLA उन्होंने इन्हों बुलाया टेस्टा वास्ते ठीक है They now have their first results. ਉਹਨਾਂ ਦੇ ਕੋਲੇ ਆਪਣੇ ਪਹਿਲੇ ਰਿਜ਼ਲਟਸ ਆ ਚੁੱਕੇ ਹਨ. The ability to play a game of chess with your eyes closed is not a far reach for most accomplished players. Okay. ਉਹ ਕਹਿੰਦਾ ਵੀ ਉਹਨਾਂ ਨੇ ਰਿਸਰਚ ਦੇ ਵਿੱਚ ਇਹ ਸਾਬਤ ਕੀਤਾ ਵੀ ਜਿਹੜੀ ਇਹ ਅੱਖਾਂ ਬੰਦ ਕਰਕੇ ਖੇਡਣਾ ਨਾ ਇਹ ਬੜੇ ਜਿਹੜੇ ਅਕੰਪਲਿਸ਼ਡ ਪਲੇਅਰ ਹੁੰਦੇ ਨਾ ਤਕੜੇ ਪਲੇਅਰ ਹੁੰਦੇ ਆ ਅਕੰਪਲਿਸ਼ਡ ਮਤਲਬ ਇਹਨਾਂ ਨੂੰ ਬਹੁਤ ਪ੍ਰੈਕਟਿਸ ਹੋਵੇ ਉਹਨਾਂ ਵਾਸਤੇ ਉਹਦੇ ਵੀ ਕੋਈ ਕੋਈ ਵੱਡੀ ਗੱਲ ਨਹੀਂ ਗੀ ਕੋਈ ਵੱਡੀ ਗੱਲ ਨਹੀਂ ਠੀਕ ਹੈ
ਇਹ ਕਿਹਨੇ ਕਿਹਾ ਕਿਹਾ ਕਿਹਨੇ ਆ ਜੈਸੇ ਰਿਜ਼ਮੈਨ ਨੇ ਜਿਹੜਾ ਕਿ ਮੈਮਰੀ ਲੈਬ ਚਲਾਉਂਦਾ ਠੀਕ ਹੈ ਬਟ ਦ ਥਿੰਗ ਇਜ਼ ਦੈਟ ਰਿਮਾਰਕੇਬਲ ਅਬਾਊਟ ਦਿਮ ਇਜ਼ ਫਿਊ ਅਦਰ ਇੰਡੀਵਿਜੁਅਲ ਇਜ਼ ਦ ਨੰਬਰ ਆਫ ਗੇਮਸ ਦੇ ਕੈਨ ਕੀਪ ਐਕਟਿਵ ਐਟ ਵਾਂਸ ਟੂ ਮੀ ਇਟਸ ਸਿੰਪਲੀ ਐਸਟੋਨਿਸ਼ਿੰਗ ਉਹ ਕਹਿੰਦੇ ਵੀ ਇਹ ਕਿਵੇਂ ਖੇਡ ਲੈਂਦੇ ਮੇਰੇ ਲਈ ਤਾਂ ਉਹਦਾ ਵੀ ਇਹ ਬੜੀ ਹੈਰਾਨੀ ਵਾਲੀ ਗੱਲ ਹੈ ਓਕੇ ਆਪਾਂ ਪੜ੍ਹ ਲਿਆ ਇੱਕ ਮਿੰਟ ਆਪਾਂ ਕੁਸ਼ਚਨ ਕੀ ਸੀਗਾ ਆਪਾਂ ਇਹਦੇ 'ਚ ਹੀ ਰਹਿ ਗਏ ਇਜ਼ ਦਾ ਫਸਟ ਯੂਨੀਵਰਸਿਟੀ ਟੂ ਕੈਰੀ ਅੱਛਾ ਫਸਟ ਯੂਨੀਵਰਸਿਟੀ ਟੂ ਕੈਰੀ ਆਊਟ ਫਸਟ ਯੂਨੀਵਰਸਿਟੀ ਹੈਗੀ ਹੈ ਆਪਾਂ ਪੈਸੇਜ ਤਾਂ ਪੂਰਾ ਪੜ੍ਹ ਲਿਆ ਹੈ ਨਾ ਆਪਾਂ ਪੈਸੇਜ ਪੜ੍ਹਨ ਨਾ ਲੋਗੇ ਚਲੋ ਕੋਈ ਨਹੀਂ ਪਰ ਫਸਟ ਯੂਨੀਵਰਸਿਟੀ ਹੈਗੀ ਹੈ ਨਹੀਂ ਫਸਟ ਯੂਨੀਵਰਸਿਟੀ ਨਹੀਂ ਗੀ ਕਿਸੇ ਨੇ ਹੋਰ ਕੀਤੀ ਰਿਸਰਚ ਪਹਿਲਾਂ ਨਹੀਂ ਸੋ ਇਸ ਇਹ ਫਾਲਸ ਵੀ ਨਹੀਂ ਗਾ ਇਹ ਟਰੂ ਵੀ ਨਹੀਂ ਗਾ ਇਹ ਨੋਟ ਗਿਵਨ ਹੁਣ ਕਈ ਬੱਚੇ ਦੇ ਨਾਓ ਹੈਵ ਦੇਅਰ ਫਸਟ ਰਿਜ਼ਲਟਸ ਫਸਟ ਰਿਜ਼ਲਟਸ ਨੂੰ ਇਹ ਲਾ ਸਕਦੇ ਆ ਵੀ ਅੱਛਾ ਇਹਨਾਂ ਦੇ ਕੋਲ ਪਹਿਲਾਂ ਰਿਜ਼ਲਟ ਆ ਗਏ ਨਹੀਂ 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 ਉਹਦੇ ਉਹਨਾਂ ਨੇ ਟੈਸਟ ਕੀਤੇ ਕਾਫੀ ਸਾਰੇ ਟੈਸਟ ਕੀਤੇ ਉਹਨਾਂ ਚੋਂ ਨਾ ਇਹਨਾਂ ਦੇ ਫਸਟ ਰਿਜ਼ਲਟਸ ਆਏ ਆ ਜਿਹੜੇ ਉਹਨਾਂ ਰਿਜ਼ਲਟਸ ਦੇ ਹਿਸਾਬ ਨਾਲ ਉਹਨਾਂ ਨੇ ਇਹ ਦੱਸਿਆ ਉਹਨਾਂ ਦੇ ਕੋਲ ਆਪਣੇ ਫਸਟ ਨਤੀਜੇ ਠੀਕ ਹੈ ਨਾ ਕਲੀਅਰ ਹੋ ਗਿਆ ਸੋ ਇਹ ਫਸਟ ਯੂਨੀਵਰਸਿਟੀ ਇਹੋ ਜੀ ਇਹ ਇਹ ਗੱਲ ਨਹੀਂ ਹੋਏਗੀ ਸੋ ਦਿਸ ਇਜ਼ ਨੋਟ ਗਿਵਨ ਠੀਕ ਹੈ ਨੈਕਸਟ ਗੁੱਡ ਚੈਸ ਪਲੇਅਰਸ ਆਰ ਲਾਈਕਲੀ ਟੂ ਬੀ ਏਬਲ ਟੂ ਪਲੇ ਬਲਾਈਂਡ ਫੋਲਡ ਚੈਸ ਲੈ ਇਹ ਤਾਂ ਆਪਾਂ ਹੁਣੇ ਪੜ੍ਹ ਕੇ ਹਟੇ ਹਾਂ ਲੈ ਆਹ ਵੇਖੋ ਉਹਨੇ ਕਿਹਾ ਉਹਨੇ ਕਿਹਾ ਨਾ ਚੰਗੇ ਚੈਸ ਪਲੇਅਰਸ ਤੇ ਜਿਹੜੇ ਅਕੰਪਲਿਸ਼ਡ ਪਲੇਅਰਸ ਆ ਉਹਨਾਂ ਵਾਸਤੇ ਤਾਂ ਇਹ ਕੋਈ ਵੱਡੀ ਗੱਲ ਨਹੀਂ ਗੀ ਇਹਦਾ ਮਤਲਬ ਇਹ ਹੈ ਵੀ ਗੁੱਡ ਚੈਸ ਪਲੇਅਰ ਆ ਲਾਈਕਲੀ ਟੂ ਬੀ ਏਬਲ ਟੂ ਪਲੇ ਬਲਾਈਂਡ ਫੋਲਡ ਚੈਸ ਸੋ ਟਰੂ ਹੋ ਗਿਆ ਇਹ ਤਾਂ ਕੋਈ ਵੱਡੀ ਗੱਲ ਨਹੀਂ ਉਹ ਕਹਿੰਦੇ ਬਿਲਕੁਲ ਕੋਈ ਵੱਡੀ ਗੱਲ ਨਹੀਂ ਠੀਕ ਹੈ ਸੋ ਦੇਖੋ ਫਾਲਸ ਨੋਟ ਗਿਵਨ ਨੋਟ ਗਿਵਨ ਟਰੂ ਫਾਲਸ ਨੋਟ ਗਿਵਨ ਨੋਟ ਗਿਵਨ ਟਰੂ ਠੀਕ ਹੈ ਸੋ ਇਹਨਾਂ ਦੇ ਇਹ ਆਂਸਰ ਹੋ ਗਏ ਸੋ ਟਰੂ ਫਾਲਸ ਨੋਟ ਗਿਵਨ ਦਾ ਇਹ ਲੈਸਨ ਆਪਣਾ ਹੋ ਗਿਆ ਆਪਾਂ ਟਾਸਕ 1 ਰਾਈਟਿੰਗ ਦੀ ਸੀਰੀਜ਼ ਵੈਸੇ ਸਟਾਰਟ ਕਰਨ ਜਾ ਰਹੇ ਸੀਗੇ ਅਤੇ ਅੱਜ ਮੈਂ ਥੋੜ੍ਹਾ ਮਾਰਨਿੰਗ ਦੇ ਵਿੱਚ ਹੁਣ ਫ੍ਰੀ ਸੀ ਮੈਂ ਕਿਹਾ ਚਲੋ ਇੱਕ ਟਰੂ ਫਾਲਸ ਨੋਟ ਗਿਵਨ 'ਤੇ ਵੀਡੀਓ ਬਣਾ ਦਈਏ ਅਤੇ ਉਹ ਸਬਸਕ੍ਰਾਈਬਰ ਪਤਾ ਨਹੀਂ ਉਹ ਜਿਹੜਾ ਸੀਗੇ ਜਿਹੜੀ ਸੀ ਸੋ ਉਹਨਾਂ ਨੇ ਮੈਨੂੰ ਕਿਹਾ ਕਿ ਸਰ ਤੁਸੀਂ ਫਸਟ ਪੈਸੇਜ ਦੇ ਬਣਾਤੇ ਹੈ ਜੀ ਅਤੇ ਇਹ ਤਾਂ ਬਹੁਤ ਸੌਖੇ ਹੈ ਜੀ ਅਤੇ ਹੁਣ ਤੁਹਾਨੂੰ ਇਹ ਵੀ ਸੌਖੇ ਲੱਗਣਗੇ ਕਿਉਂ ਕਿਉਂਕਿ ਜਦੋਂ ਆਪਾਂ ਕੋਈ ਚੀਜ਼ ਸਮਝ ਲੈਂਦੇ ਹਾਂ ਨਾ ਉਦੋਂ ਆਪਾਂ ਨੂੰ ਸੌਖੀ ਲੱਗਦੀ ਆ ਉਹ ਠੀਕ ਹੈ ਸੋ ਆਹ ਦੇਖੋ ਬੇਟਾ ਇਹ ਹੈਗੀ ਆ ਰੀਡਿੰਗ ਪੈਸੇਜ 1 ਸੌਰੀ ਇਹ ਹੈਗੀ ਕੈਂਬਰਿਜ 17 ਅਤੇ ਕੈਂਬਰਿਜ 17 ਜਿਹੜੀ ਉਹ ਲੇਟੈਸਟ ਬੁੱਕ ਹੈ ਕੈਂਬਰਿਜ ਦੀ ਠੀਕ ਹੈ ਆਹ ਇਹਦਾ ਪੈਸੇਜ 1 ਪੈਸੇਜ 1 ਦੇ ਵਿੱਚ ਟਰੂ ਫਾਲਸ ਨੋਟ ਗਿਵਨ ਹੈਗੇ ਸੀ ਪਰ ਫਿਰ ਮੈਂ ਨਹੀਂ ਕਰਾਏ ਮੈਂ ਕਿਹਾ ਫਿਰ ਜਵਾਬ ਕਹਿਣਗੇ ਵੀ ਇਹ ਤਾਂ ਸੌਖੇ ਆ ਹੈ ਨਾ ਅਤੇ ਫਿਰ ਪੈਸੇਜ 2 'ਚ ਆਪਾਂ ਲੱਭੇ ਪੈਸੇਜ 2 'ਚ ਆਪਾਂ ਨੂੰ ਮਿਲੇ ਨਹੀਂ ਅਤੇ ਪੈਸੇਜ 3 ਦੇ ਜਿਹੜਾ ਆ ਰਿਹਾ ਪੈਸੇਜ 3 ਹੈ ਜਿਹੜਾ ਠੀਕ ਹੈ ਸੋ ਇਹਦੇ ਆਪਾਂ ਜਿਹੜੇ ਟਰੂ ਫਾਲਸ ਨੋਟ ਗਿਵਨ ਆ ਉਹ ਆਪਾਂ ਕਰ ਚੁੱਕੇ ਹਾਂ ਠੀਕ ਹੈ ਸੋ ਹੁਣ ਤੁਹਾਨੂੰ ਇਹ ਕਲੀਅਰ ਹੋ ਗਿਆ ਕਿ ਟਰੂ ਫਾਲਸ ਨੋਟ ਗਿਵਨ ਨੂੰ ਕਰਨ ਦਾ ਸੌਖਾ ਤਰੀਕਾ ਜਿਹੜਾ ਹੈਗਾ ਉਹ ਕੀ ਹੈ ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਸਭ ਤੋਂ ਪਹਿਲਾਂ ਕੀਵਰਡਸ ਦੇ ਉੱਤੇ ਜਾਓ ਕੀਵਰਡਸ ਨੂੰ ਬਾਅਦ ਵਿੱਚ ਪੈਸੇਜ ਦੇ ਵਿੱਚ ਤੁਸੀਂ ਸਕੈਨ ਕਰਕੇ ਵੇਖੋ ਪ੍ਰੋਪਰ ਤਰੀਕੇ ਨਾਲ ਜਦੋਂ ਤੁਹਾਨੂੰ ਉਹ ਉਹਦੇ 'ਚ ਮਿਲ ਜਾਂਦੇ ਆ ਫਿਰ ਉਸ ਇਨਫੋਰਮੇਸ਼ਨ ਨੂੰ ਪ੍ਰੋਪਰ ਤਰੀਕੇ ਨਾਲ ਮੈਚ ਕਰਨਾ ਸਿੱਖੋ ਕਿ ਕਿਸ ਤਰੀਕੇ ਨਾਲ ਤੁਸੀਂ ਉਹਨੂੰ ਮੈਚ ਕਰ ਸਕਦੇ ਹੋ ਠੀਕ ਹੈ ਕਲੀਅਰ ਸੋ ਇਹਦੇ ਵਿੱਚ ਆਪਾਂ ਨੂੰ ਹੁਣ ਬਹੁਤ ਕੁਝ ਆਪਾਂ ਜਿਹੜਾ ਹੈਗਾ ਉਹਦੇ 'ਚ ਦੇਖ ਲਿਆ ਟਰੂ ਫਾਲਸ ਨੋਟ ਗਿਵਨ ਦੇ ਵਿੱਚ ਉਹ ਇੱਕ ਮਿੰਟ ਆਹ ਕੁਸ਼ਚਨ ਹੈਗਾ ਨਾ ਵਿੱਚ ਪੈਰਾਗ੍ਰਾਫ ਕੰਟੇਨਸ ਅ ਫੋਲੋਇੰਗ ਇਨਫੋਰਮੇਸ਼ਨ ਆਪਾਂ ਦੋ ਪੈਸੇਜ ਪੜ੍ਹੇ ਆ ਹੈ ਨਾ ਆਹ ਦੋ ਪੈਸੇਜ ਪੜ੍ਹੇ ਆ ਨਾ ਆਪਾਂ ਇਹਨੂੰ ਵੇਸਟ ਕਿਉਂ ਕਰੀਏ ਆਪਾਂ ਮਾੜਾ ਵੇਖ ਲਈਏ ਆਪਾਂ ਦੋਵੇਂ ਪੜ੍ਹੇ ਇਹਦੇ 'ਚ ਤਾਂ ਇਹ ਹੈ ਵੀ ਉਹਨੇ ਕਿੱਥੇ ਕਿੱਥੇ ਪਾਰਟ ਲੈਣਾ ਯੇ ਹੈ ਵੋ ਹੈ ਹੈ ਨਾ ਆਹਦੀ ਗੱਲ ਹੋਈ ਹੈ ਅਤੇ ਇਹਦੇ 'ਚ ਬੀ ਦੇ ਵਿੱਚ ਆਹ ਗੱਲ ਹੋਈ ਹੈ ਕਿ ਉਹਦਾ ਜਿਹੜਾ ਜਿਹੜਾ ਉਹ ਖੇਡਦਾ ਇਹਦਾ ਚੈੱਸ ਚੁੱਸ ਖੇਡਦਾ ਹੈ ਨਾ ਅਤੇ ਇਨ ਦਾ ਹੋਪ ਆਫ ਅੰਡਰਸਟੈਂਡਿੰਗ ਹਾਓ ਦਿਸ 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 ਰਿਸਰਚਰਸ ਨੇ ਆਪਦਾ ਉਹ ਵਿਖਾਇਆ ਹੈ ਨਾ ਰਿਸਰਚਰਸ ਨੇ ਵੀ ਅਸੀਂ ਇੱਥੇ ਰਿਸਰਚ ਕਰਨੀ ਵੀ ਕਿਵੇਂ ਕਰ ਲੈਂਦਾ ਆਹ ਪੈਸੇਜ ਉਹਦੇ ਬਾਰੇ ਆਹ ਪੈਸੇਜ ਉਹਦੇ ਬਾਰੇ ਸੋ ਆਪਾਂ ਵਿੱਚ ਪੈਰਾ ਕੰਟੇਨਸ 'ਚ ਵੀ ਇੱਕ ਅੱਧਾ ਵੇਖ ਲੈਂਦੇ ਜੋ ਕਿ ਆਪਾਂ ਨੂੰ ਮਿਲ ਗਿਆ ਰੈਫਰੈਂਸ ਟੂ ਅਰਲੀਅਰ ਐਗਜ਼ਾਮਪਲ ਆਫ ਬਲਾਈਂਡ ਫੋਲਡ ਚੈੱਸ ਪੁਰਾਣੀ ਐਗਜ਼ਾਮਪਲ ਬਲਾਈਂਡ ਫੋਲਡ ਚੈੱਸ ਦੀ ਨਹੀਂ ਇਹਦੀ ਗੱਲ ਨਹੀਂ ਹੋਈ ਨਾ ਦੋਵਾਂ ਪੈਸੇਜ 'ਚ ਨਹੀਂ ਹੋਈ ਐਨ ਆਊਟਲਾਈਨ ਆਫ ਵੱਟ ਬਲਾਈਂਡ ਫੋਲਡ ਚੈੱਸ ਇਨਵੋਲਵਸ ਬਲਾਈਂਡ ਫੋਲਡ ਚੈੱਸ ਦੇ ਵਿੱਚ ਕੀ ਹੁੰਦਾ ਨਹੀਂ ਇਹ ਤਾਂ ਜੱਸੋ ਦੀਆਂ ਗੇਮਸ ਦੱਸੀਆਂ ਗਈਆਂ ਅਤੇ ਦੂਜੇ 'ਚ ਸਾਇੰਟਿਸਟ ਬਾਰੇ ਦੱਸਿਆ ਗਿਆ ਰਿਸਰਚਰ ਬਾਰੇ ਅ ਕਲੇਮ ਦੈਟ ਗਰੇਵਜ਼ ਸਕਿੱਲ ਇਜ਼ ਲਿਮਿਟਡ ਟੂ ਚੈੱਸ ਵੀ ਇਕੱਲੀ ਚੈੱਸ 'ਤੇ ਹੀ ਲਿਮਿਟਡ ਹੈ ਨਹੀਂ ਵਾਈ ਗਰੇਵਜ਼ ਸਕਿੱਲ ਇਜ਼ ਆਫ ਇੰਟਰਸਟ ਟੂ ਸਾਇੰਟਿਸਟ ਆ ਰਹੀ 30th ਵਾਈ ਗਰੇਵਜ਼ ਸਕਿੱਲ ਇਜ਼ ਆਫ ਇੰਟਰਸਟ ਟੂ ਸਾਇੰਟਿਸਟ ਉਹ ਸਾਇੰਟਿਸਟ ਨੂੰ ਕਿਉਂ ਇੰਟਰਸਟਡ ਸੀਗੇ ਉਹ ਕਿਉਂ ਕਿਉਂਕਿ ਉਹ ਵੇਖਣਾ ਚਾਹੁੰਦੇ ਆ ਵੀ ਇਹ ਕਿਵੇਂ ਕਰ ਲੈਂਦੇ ਆ ਇਹ ਚੀਜ਼ਾਂ ਠੀਕ ਹੈ ਸੋ ਆਪਾਂ ਨੂੰ ਆਹ ਵੀ ਮਿਲ ਗਿਆ ਵਿੱਚ ਹੀ ਠੀਕ ਹੈ ਕਲੀਅਰ ਇਹਦੇ 'ਤੇ ਵੈਸੇ ਮੈਂ ਵੀਡੀਓ ਬਣਾ ਦੂੰਗਾ ਤਾਂ ਜਸਟ ਮੈਂ ਕਿਹਾ ਚਲੋ ਇੱਕ ਵਾਰ ਇਹਨਾਂ ਨੂੰ ਰੀਡ ਆਊਟ ਕਰ ਲੈਂਦੇ ਹਾਂ ਸੋ ਆਈ ਹੋਪ ਕਿ ਇਹ ਵੀਡੀਓ ਤੁਹਾਨੂੰ ਪਸੰਦ ਆਈ ਹੋਊਗੀ ਇਹ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਓ
ਤੇ ਆਪਣੇ ਸਬਸਕ੍ਰਾਈਬਰਸ ਦਾ ਅਕਾਊਂਟ ਹੁਣ ਆਪਾਂ ਇਨਕਰੀਜ਼ ਕਰੀਏ ਸੋ ਇਨਫੋਰਮੇਸ਼ਨ ਤੁਹਾਨੂੰ ਕਿਵੇਂ ਦੀ ਲੱਗੀ ਟਰੂ ਫਾਲਸ ਨੋਟ ਗਿਵਨ ਦੀ ਵੀਡੀਓ ਆਪਣੇ ਫਰੈਂਡਸ ਨਾਲ ਸ਼ੇਅਰ ਕਰੋ ਆਪਣੇ ਅੱਗੇ ਅੱਗੇ ਜਿਨ੍ਹਾਂ ਨੂੰ ਵੀ ਟਰੂ ਫਾਲਸ ਨੋਟ ਗਿਵਨ ਦੇ ਵਿੱਚ ਪ੍ਰੋਬਲਮ ਹੈਗੀ ਹੈ ਉਹਨਾਂ ਨਾਲ ਇਹ ਵੀਡੀਓ ਜ਼ਰੂਰ ਸ਼ੇਅਰ ਕਰਿਓ ਸੋ ਸੀ ਯੂ ਇਨ ਦਾ ਨੈਕਸਟ ਵੀਡੀਓ ਥੈਂਕਸ ਫੋਰ ਵਾਚਿੰਗ